ਵਾਹਿਗੁਰੂ ਜੀ ਸਤਨਾਮ ਗੁਰੂ ਗ੍ਰੀਬ ਵਨਮਾਰ ਸ਼੍ਰੀ ਨਾਨਕ ਅੰਗਦ ਗੁਰੂ ਸ਼੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਹਿਬੰਦ ਰਾਮਦਾਸ ਅਰਜਨ ਗੁਰੂ ਰਾਮਦਾਸ ਅਰਜਨ ਗੁਰੂ ਅੰਤ ਨ ਪਾਵਤ ਦੇਵ ਸਭਾ ਮੁਣ ਇੰਦਰ ਮਹਾਨ ਸਾਹਿਬ ਜੋ ਕਰੀ ਫੁਨ ਬੇਦ ਬਰੰਚ ਵਿਚਾਰ ਰਹੋ ਘਰ ਜਾਪਣਾ ਛਾਡੋ ਏਕ ਕਰੀ ਮਥੁਰਾ ਜਨ ਕਉ ਪ੍ਰਭ ਦੀਨ ਦਿਆਲ ਗੈ ਸੰਗਤ ਸ੍ਰਿਸ਼ਟ ਨਿਹਾਲ ਕਰੀ ਰਾਮਦਾਸ ਗੁਰੂ ਜਗਤਾਰਨ ਕਉ ਰਾਮਦਾਸ ਗੁਰੂ ਜਗਤਾਰਨ ਕਉ ਗੁਰ ਜੋ ਸੋ ਅਰਜਨ ਮਾਹੇ ਧਰੀ ਸ਼੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਹਿਬੰਦ ਰਾਮਦਾਸ ਅਰਜਨ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਪੰਜ ਪਿਆਲੇ ਪੰਜ ਪੀਰ ਸੱਠਮ ਪੀਰ ਬੈਠਾ ਗੁਰ ਭਾਰੀ ਅਰਜਨ ਕਾਇਆ ਪਲਟ ਕੈ ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ ਉਹ ਮੈਂ ਤਾਂ ਦੇਖ ਲਿਆ ਅਜਮਾ ਕੇ ਆਸ਼ਕ ਨਹੀਂ ਮਰਦੇ ਦੇਖ ਲਿਆ ਅਜਮਾ ਕੇ ਆਸ਼ਕ ਨਹੀਂ ਮਰਦੇ ਮੈਂ ਤਾਂ ਦੇਖ ਲਿਆ ਅਜਮਾ ਕੇ ਆਸ਼ਕ ਮੈਂ ਤਾਂ ਦੇਖ ਲਿਆ ਅਜਮਾ ਕੇ ਆਸ਼ਕ ਨਹੀਂ ਮਰਦੇ ਦੇਖ ਲਿਆ ਅਜਮਾ ਕੇ ਆਸ਼ਕ ਨਹੀਂ ਮਰਦੇ ਮੈਂ ਤਾਂ ਦੇਖ ਲਿਆ ਅਜਮਾ ਕੇ ਆਸ਼ਕ ਜਿਸ ਮਰਨੇ ਤੇ ਜੱਗ ਡਰੈ ਜਿਸ ਮਰਨੇ ਤੇ ਜੱਗ ਡਰੈ ਬਾਇ ਸਖੀ ਚੱਲ ਵੇਖਣ ਚੱਲ ਗਏ ਜਿੱਥੇ ਆਸ ਕਸੂਲੀ ਚੜ ਚੜਦੇ ਚੜਦੇ ਕਰਨ ਮਜਾਜਾਂ ਮਰਨੋ ਮੂਲ ਨਹੀਂ ਓ ਚੜਦੇ ਚੜਦੇ ਕਰਨ ਮਜਾਜਾਂ ਮਰਨੋ ਮੂਲ ਕਬੀਰ ਜਿਸ ਮਰਨੇ ਤੇ ਜੱਗ ਡਰੈ ਆਸ਼ਕ ਆਸ਼ਕ ਸਭ ਕੋਈ ਆਖੇ ਟੇਡੀ ਪਗੜੀ ਧਰ ਨਦੀਓ ਪਰੇ ਪ੍ਰੇਮ ਦਾ ਡੇਰਾ ਸਾਂਭੜਿਆਉਂ ਦੀ ਡਰ ਓਏ ਉਸ ਪਿਆਰੇ ਦੇ ਮੱਲ ਪਿਆਰਿਆ ਪਹੁੰਚੀ ਦਾ ਮਰ ਵੀਰ ਜਸ ਮਰਨੇ ਤੇ ਜੱਗ ਡਰ ਆਸ਼ਕ ਦਰ ਦੇ ਕੂਚੇ ਹੁੰਦੇ ਤੂੜੀ ਪ
बच्चे जेड़े गिदगी हुंदे था था तक्के ओ कच्चे जेड़े गिदगी हुंदे था था तक्के वीर जे सुमरने ते जग डरा जेकर सीता लीक न टपदी क्यों रावण ले जान ओ राख सोडक रास्ते पै गया था था तक्के ओ राख सोडक रास्ते पै गया दर दर ठोकर वीर जस मारने ते जग डरा आलम पढ़न नवाजा पंज वेले आशक कदे ना दिलों पलाम देने आलम बकरी पेड़ करवान कर दे आशक जिगर से सुरी चलाम दे दिलों मोहब्बत जिन्ना सेगी सच ओ जिन मन गोर मुख गोर से कांडे रत्ते यशक खुदाए रंग दीदार सुरिया जिन नाम से पोए आप लिए लड़ लाए दर दर तन तन जनेंदी माओ आए वीर जस मरने ते जग डरा मेरा मन आनंद मरने की ते पाईया पूरन परमा मान योग सत्संगियो सुभाग्या घड़िया साहेब श्री गुरु ग्रंथ साहब जी पातशाह की हजूरी में बैठन दियाँ प्राप्त हुई बाणी की पंक्ति है बड भागी हर संगत पावा बड़े भागा की निशानियां संगत में बैठना माड़े कर्मां की निशानियां संगत में बह के गल्लां करनियां माड़े कर्मां की निशानी बाणी की पंक्ति है हर जस करते बात चलावा सो तनखाइया मूल कहावा संगत कहिंदे किनू है संगत कठ दा नौनी भी बड़ा कठ होवे जे कोई कहणा भी बड़ा कठ होवे संगत हुंदी है नहीं संगत कहिंदे आ रब दी गल करन वाले नू संगत कहिंदे आ जिथे रब दियां गल्लां हुंदियां एक सिख दो साध संग दो जाने बंदे बह जाण ओह भी संगत है दो जाने बंदे बह के ना रब की गल कर संगत कहिंदे आ जे पंज जाने बह जाण फिर विच रब आ जांदा पंजी परमेश्वर मेरा कहने का मतलब है एक सिख दो साध संग पंजी परमेश्वर ते कीर्तन किहदा नाम है कीर्तन ने म्यूजिक का नहीं है जे कोई कहे भी म्यूजिक बहुत बजता है यह गाने वाले बजाई जाते जे आप म्यूजिक कहीए ना ये तो गाने वाले टिकट नहीं देंगे बंदे धरती हिला देंगे आप देनी है थां थां लगे पे है लगियां सवीलां है तो लगे म्यूजिक है मेरा मतलब है एक कीर्तन नहीं कीर्तन नौ है रब की औसत करनी बाबा अतर सिंह जी ने जिंदगी च बाजा नहीं बजाया संत बाबा अतर सिंह जी ने ना उन्होंने कोई म्यूजिक नहीं बजाया बाजा नहीं बजाया उन्होंने जिंदगी च वो महाराज की ताबिया बहन जो महापुरखा ने महाराज की ताबिया बहना उन्होंने जो लोर आती सी ना उदो धारना पढ़ते जोटकों के शब्द कहते हैं ये बाबे बुढ़े तो चले आ बाबे बुढ़े तो उदो जोटकों के शब्द चले आ जो गुरु अर्जन देव महाराज शहीद हुए हैं मेरा कहने का मतलब है चौंकियां तो चार चौंकियां निकल दी गई जिहड़ी वड्डी चौंकी है ना पहली चौंकी ये बाबे बुढ़े ने ताइयों शुरू किया गुरु अर्जन देव जी महाराज जो शहीद हो गए ना तो उस वेले सिखां तो विछोड़ा झल्लिया नहीं सी जांदा
ਆਪਾਂ ਤਾਂ ਉਹੀ ਗੱਲਾਂ ਮਾਰ ਦਿੰਦੇ ਹਾਂ ਨਾ ਜੀ, ਵਿਛੋੜੇ ਦਾ ਬੜਾ ਦੁੱਖ ਹੈ, ਪਰ ਕਿਸੇ ਨੂੰ ਹੈ ਹੀ ਨਹੀਂ, ਆਪਣੇ ਚੋਂ ਲਾ ਲਓ, ਕਿਹਨੂੰ ਦੁੱਖ ਹੈ ਵਿਛੋੜੇ ਦਾ? ਆਪਾਂ ਗੱਲਾਂ ਮਾਰਦੇ ਹਾਂ, ਜਿਹਨੂੰ ਵਿਛੋੜੇ ਦਾ ਦੁੱਖ ਲੱਗ ਜੇ ਅੱਬਲ ਤਾਂ ਉਹ ਜਿਉਂਦਾ ਨਹੀਂ, ਅਤੇ ਜੇ ਜਿਉਂਦਾ ਰਹੇ ਹੋਵੇ ਤਾਂ ਉਹ ਕਮਲਾ ਫਰਦਾ ਬਣਿਆ। ਅੱਬਲ ਤਾਂ ਇਹ ਵਿਛੋੜੇ ਦਾ ਦੁੱਖ ਲੱਗਦਾ ਨਹੀਂ ਹਰ ਇੱਕ ਬੰਦੇ ਨੂੰ, ਆਪਾਂ ਐਵੇਂ ਗੱਲਾਂ ਹੀ ਮਾਰਦੇ ਹਾਂ। ਇਹ ਬੜੀ ਔਖੀ ਘਾਟੀ ਹੈ, ਬੜਾ ਔਖਾ ਕੰਮ ਹੈ, ਸਾਰਿਆਂ ਨਾਲੋਂ ਕੰਮ ਰੱਬ ਦਾ ਨਾਂ ਲੈਣਾ ਔਖਾ ਹੈ, ਹੋਰ ਸਾਰੇ ਕੰਮ ਬੰਦਾ ਕਰ ਸਕਦਾ, ਸਾਰੇ ਕੰਮ ਬੰਦਾ ਕਰ ਲੂ। ਸਾਰੀ ਦੁਨੀਆਂ ਦੇ ਵਿੱਚੋਂ ਕਿਹੜਾ ਕੰਮ ਔਖਾ ਹੈ? ਰੱਬ ਦਾ ਨਾਂ ਲੈਣਾ ਔਖਾ, ਆਖਣ ਔਖਾ, ਸੱਚਾ ਨਾਂ। ਬਾਬਾ ਅਤਰ ਸਿੰਘ ਜੀ ਵਰਗਿਆਂ ਨੇ, ਬਾਬਾ ਆਨੰਦ ਸਿੰਘ ਜੀ ਵਰਗਿਆਂ ਨੇ, ਬਾਬਾ ਸੁੰਦਰ ਸਿੰਘ ਜੀ ਵਰਗਿਆਂ ਨੇ ਰੱਬ ਦਾ ਨਾਂ ਲਿਆ। ਐਵੇਂ ਨਹੀਂ ਸੰਤ ਬਣਦਾ ਵੀ ਕਿਤੇ ਗੱਲਾਂ ਬਾਤਾਂ ਨਾ ਬਣ ਜੂ, ਮੇਰੇ ਵਰਗਾ ਲੀੜੇ ਪਾ ਕੇ ਸੰਤ ਬਣ ਜੇ, ਜਵਾਕ ਪਾਲ ਦੇ ਮਰ ਜੇ ਕਿਤੇ ਸੰਤ ਬਣ ਜੂ। ਇਹ ਤਾਂ ਸੂਲਾਂ ਦਾ ਵਿਛਾਉਣਾ, ਇਹਦੇ ਤਾਂ ਕਿਤੇ ਕਿਤੇ ਸਾਨੂੰ ਸੌਖਾ ਪਿਆ। ਬਾਬਾ ਪ੍ਰੀਤਮ ਸਿੰਘ ਸੀ ਅੰਬੋ ਮਾਜਰੇ ਵਾਲੇ, ਅੰਬੋ ਮਾਜਰੇ ਵਾਲੇ ਬਾਬੇ ਪ੍ਰੀਤਮ ਸੋਹਣੀ, ਉਹ ਬਾਬਾ ਹਰਨਾਮ ਸਿੰਘ ਜੀ ਦੀ ਸੰਗਤ ਕਰਿਆ ਕਰਦੇ ਕਿਲੇ ਵਾਲਿਆਂ ਦੀ, ਕਿਲੇ ਵਾਲਿਆਂ ਦੀ ਉਹਨਾਂ ਨੇ ਸੰਗਤ ਕਰਨੀ। ਇੱਕ ਦਿਨ ਬਾਬਾ ਪ੍ਰੀਤਮ ਸਿੰਘ ਬੈਠਾ ਅਤੇ ਬਾਬਾ ਹਰਨਾਮ ਸਿੰਘ ਪੁੱਛਦਾ, ਪ੍ਰੀਤਮ ਸਿੰਘ ਸੰਤ ਬਣਨਾ? ਕਹਿੰਦਾ, ਬਾਬਾ ਜੀ ਮੈਂ ਤਾਂ ਨਹੀਂ ਬਣ ਸਕਦਾ, ਬਈ ਜੇ ਤੁਸੀਂ ਕਿਰਪਾ ਕਰਦੇ ਹੋ ਨਾ ਫਿਰ ਤੱਕ ਸੰਤ ਬਣ ਸਕਦੇ ਹਾਂ। ਕਹਿੰਦੇ, ਇਉਂ ਕਰੀ, ਜੇ ਸੰਤ ਬਣਨਾ ਸਾਰੀ ਜ਼ਿੰਦਗੀ ਨਾ ਮੰਜੇ 'ਤੇ ਢੂਈ ਨਾ ਲਾਈ। ਕਹਿੰਦੇ, ਜੇ ਸੰਤ ਬਣਨਾ ਨਾ ਮੰਜੇ 'ਤੇ ਢੂਈ। ਉਹਨਾਂ ਦਾ ਭਤੀਜਾ ਦੱਸੇ, ਕਹਿੰਦਾ, ਬਾਬਾ ਜੀ ਸਾਰੀ ਜ਼ਿੰਦਗੀ, ਕਹਿੰਦਾ, ਸੰਤਾਂ ਨੇ ਆਪ ਦਾ ਬਣਾ ਕੇ ਆਪ ਹੀ ਛਕਣਾ, ਅਤੇ ਅਸੀਂ ਨਹੀਂ ਕਿਤੇ ਮੰਜੇ 'ਤੇ ਪੈ ਦੇਖੇ ਸੀ। ਇਹਨੂੰ ਕਹਿੰਦੇ ਸੰਤੋ ਸਾਗਰ ਪਾਰ ਉਤਰ ਗਿਆ। ਬਾਬਾ ਅਤਰ ਸਿੰਘ ਗਦਾਵਰੀ 'ਚ, ਆਪਾਂ ਰਾਤ ਨੂੰ ਮੂੰਹਣੀ ਧੋਣ ਜਾਣਾ ਹਜ਼ੂਰ ਸਾਹਿਬ, ਰਾਤ ਨੂੰ ਜਦੋਂ ਗਦਾਵਰੀ ਵਗਦੀ ਹੈ ਨਾ, ਅਤੇ ਆਪਣੇ ਵਰਗਾ ਡਰਦਾ ਸੱਪ ਸਲੂਤੀਆਂ ਤੋਂ ਮੂੰਹਣੀ ਧੋਣ ਜਾਂਦਾ, ਊਂ ਆਪਾਂ ਸੰਤ ਬਣੇ ਮੇਰਾ, ਇੰਨੇ ਡਰਪੋਕ ਹਨ ਗਦਾਵਰੀ ਦੇ ਵਿੱਚ ਤੀ ਨਹੀਂ ਲੰਘ ਸਕਦੇ। ਅਤੇ ਬਾਬਾ ਅਤਰ ਸਿੰਘ ਨੇ ਗਦਾਵਰੀ 'ਚ ਖੜ ਕੇ 125,000 ਜਪਜੀ ਸਾਹਿਬ ਪੜਿਆ ਹੋਣਾ। ਐਂ ਸੰਤ ਬਣਦਾ? ਸੰਤ ਗੱਲਾਂ ਨਾਲ ਥੋੜੋ ਬਣਦਾ। 125,000 ਪਾਠ ਜਪਜੀ ਸਾਹਿਬ ਦਾ ਆਪਣੇ 'ਚ ਦੇਖੋ, ਆਪਾਂ ਇੱਕ ਤਾਂ ਪਾਠ ਕੀਤਾ ਹੋਊਗਾ, ਦੋ ਨਹੀਂ ਕਿਸੇ ਨੇ ਕੀਤੇ। ਸਾਡੇ ਯਾਰ ਕਹਿੰਦੇ, ਦੇਖੋ ਕਿੱਡੇ ਕਿੱਡੇ ਚੋਲੇ ਪਾਏ ਆ, ਜੇ ਪੁੱਛੋ ਕਹਿਣਗੇ ਜੀ ਇੱਕ ਪਾਠ ਉਹ ਕੀਤਾ। ਜਿਹੜਾ ਜਿਹੜਾ 125,000 ਪਾਠ ਕੀਤਾ ਹੋਣਾ, ਜੇ 100 ਪਾਠ ਨਿੱਤ ਦਾ ਕਰਗੇ 3-3.5 ਸਾਲ ਲੱਗ ਜਾਣਗੇ। ਕਿਹੜਾ ਗਦਾਵਰੀ 'ਚ ਕੱਢ ਜੂ ਇੰਨਾ 'ਚ? ਇਹਨੂੰ ਕਹਿੰਦੇ ਆਖਣ ਔਖਾ, ਬੜਾ ਔਖਾ ਰੱਬ ਦਾ ਨਾਂ ਲੈਣਾ, ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਗੱਲਾਂ ਕਰ ਲੈਣੀਆਂ ਬੜੀਆਂ ਸੌਖੀਆਂ। ਇਸੇ ਤਰ੍ਹਾਂ ਬਾਬਾ ਅਤਰ ਸਿੰਘ ਜੀ ਵਰਗੇ, ਬਾਬਾ ਸੁੰਦਰ ਸਿੰਘ, ਗਿਆਨੀ ਗੁਰਬਚਨ ਸਿੰਘ ਜੀ ਵਰਗਿਆਂ ਨੇ, ਜਿਨ੍ਹਾਂ ਨੇ ਨਿਰਸ਼ਤੀ 21-21 22-22 ਕਥਾ ਗੁਰੂ ਗ੍ਰੰਥ ਸਾਹਿਬ ਦੀਆਂ ਕਰਤਾਂ, 6.5 ਮਹੀਨਿਆਂ 'ਚ ਕਥਾ ਕੀਤੀ ਬਾਬਿਆਂ ਨੇ, ਬਾਬਾ ਸੁੰਦਰ ਸਿੰਘ ਜੀ ਨੇ, ਦਮਦਮਾ ਮਸਤੂਆਂ ਨੇ 6.5 ਮਹੀਨਿਆਂ 'ਚ ਕਥਾ ਕੀਤੀ ਗੁਰੂ ਗ੍ਰੰਥ ਸਾਹਿਬ ਦੀ। ਅਤੇ ਬਾਬਾ ਅਤਰ ਸਿੰਘ ਜੀ ਦੇ ਫੁਰਨਾ ਬਣਿਆ ਵੀ ਇਹਨਾਂ ਨੂੰ ਮਸਤੂਆਂ ਨਾਲ ਗੁਰਦੁਆਰਾ ਹੀ ਦੇ ਦੇਵੇ, ਇਹਨੂੰ ਸੰਤ ਕਹਿੰਦੇ ਆ, ਨਹੀਂ ਤਾਂ ਡੇਰਾ ਪਿੱਛੇ ਗੋਲੀਆਂ ਚੱਲਦੀਆਂ, ਬੁਰੇ ਹਾਲ ਮੌਕੇ ਦਿਹਾੜੇ ਆ। ਅੱਜ ਤਾਂ ਅੱਜ ਗ੍ਰਿਸ਼ਤੀ ਵੀ ਨਹੀਂ ਇੰਨਾ ਔਖਾ ਜਿੰਨਾ ਡੇਰੇ ਵਾਲੇ ਔਖੇ ਆ। ਦਿਨ ਰਾਤ ਭੱਜਾ ਫਿਰਦਾ ਬੰਦਾ ਪਦਾਰਥ ਨੂੰ, ਬਈ ਮੈਂ ਇੱਥੋਂ ਵੀ ਇਕੱਠਾ ਕਰ ਲਾਂ, ਮੈਂ ਇੱਥੋਂ ਵੀ ਇਕੱਠਾ ਕਰ ਲਾਂ। ਪਰ ਮੈਂ ਹੈਰਾਨ ਹੈ, ਲੋਕਾਂ ਨੂੰ ਉਪਦੇਸ਼ ਕਰਨਾ ਵੀ ਇਹ ਨਾਲ ਨਹੀਂ ਜਾਣਾ, ਬਈ ਸਾਡੇ ਨਾਲ ਕਿਵੇਂ ਜਾਊ ਜੇ ਅਸੀਂ ਭੱਜੇ ਫਿਰਦੇ ਹੋਈਏ? ਸਾਡੇ ਨਾਲ ਕਿਵੇਂ ਜਾਵੜੂ? ਅਸੀਂ ਰੱਬ ਦੇ ਕੋਈ ਸਰਬੰਧੀ ਹਾਂ? ਸਾਨੂੰ ਤਾਂ ਸਜ਼ਾ ਉਦੋਂ ਵੀ ਪਹਿਲਾਂ ਮਿਲਣੀ ਆ, ਵਕੀਲ ਗੁਨਾਹ ਕਰਦੇ ਉਹਨੂੰ ਪਹਿਲਾਂ ਸਜ਼ਾ ਮਿਲਦੀ, ਉਹਦੇ 'ਤੇ ਗਵਾਹ ਦੀ ਲੋੜ ਨਹੀਂ ਪੈਂਦੀ। ਵਕੀਲ ਗੁਨਾਹ ਕਰੇ ਨਾ, ਉਹਦੇ 'ਤੇ ਗਵਾਹ ਦੀ ਲੋੜ ਨਹੀਂ, ਵੀ ਤੈਨੂੰ ਤਾਂ ਪਤਾ ਸੀ। ਜਿਹੜਾ ਬੰਦਾ ਜਾਣ ਬੁੱਝ ਕੇ ਬਾਬਰੇ, ਹੱਥ 'ਚ ਦੀਵਾ ਹੋਵੇ ਤੇ ਡਿੱਗੇ ਖੂਹ 'ਚ, ਮੇਰਾ ਕਹਿਣ ਦਾ ਮਤਲਬ ਹੈ ਸੰਤ ਬਣਨਾ ਹੋਵੇ ਨਾ
ਤੇ ਬਾਬੇ ਬੁੱਢੇ ਦਾ ਜੀਵਨ ਪੜੇ ਵੀ ਉਹਨੇ 113 ਸਾਲ ਕਿਵੇਂ ਝਾੜੂ ਮਾਰਿਆ ਹੋਊ ਗੁਰੂ ਨਾਨਕ ਦੇ ਘਰ 'ਚ ਜੇ ਸੰਤ ਬਣਨਾ ਹੋਵੇ। ਪਰ ਬਣਨਾ ਨਹੀਂ ਕਿਸੇ ਨੇ, ਸੱਚ ਜਾਣੋ, ਸੰਤ ਬਣਨ ਦੀ ਇੱਛਾ ਨਹੀਂ ਬੰਦਾ ਰੱਖਦਾ। ਸਿਰਫ ਕਾਹਦੀ ਇੱਛਾ ਰੱਖਦਾ? ਪਦਾਰਥ ਦੀ ਇੱਛਾ ਰੱਖਦਾ ਵੀ ਕਿੱਥੋਂ ਇਕੱਠਾ ਹੁੰਦਾ, ਕਿਵੇਂ ਕਿਵੇਂ ਮਿਲੂਗਾ, ਮੈਂ ਬਾਹਰਲੇ ਦੇਸ਼ 'ਚ ਚਲਿਆ ਜਾਵਾਂ ਉੱਥੇ ਡਾਲਰ ਮਿਲ ਜਾਣਗੇ, ਉੱਥੋਂ ਐਂ ਹੋ ਜੂ, ਐਂ ਮੈਂ ਹੈਰਾਨ ਹੈ ਵੀ ਕਿੱਡਾ ਬੰਦਾ ਮਰ ਭੁੱਲਿਆ ਤੁਰਿਆ ਫਿਰਦਾ। ਮੇਰਾ ਕਹਿਣ ਦਾ ਮਤਲਬ ਹੈ ਗੁਰੂ ਨਾਨਕ ਨੇ ਨਾ ਤਾਂਹੀਓ ਮੂੰਹ ਤੋਂ ਚਪੇੜਾਂ ਮਾਰੀਆਂ ਸੀ ਬਾਣੀ ਦੀਆਂ ਕੌਰੂ ਦੇ, ਜਿਹਨੇ ਮੁਰਦਿਆਂ ਦੇ ਮੂੰਹ 'ਚੋਂ ਰੁਪਈਏ ਕੱਢੇ ਨਾ 40 ਗੰਜ ਇਕੱਠੇ ਕੀਤੇ, ਤੇ ਮਹਾਰਾਜ ਨੇ ਨਸੀਹਤਨਾਮਾ ਸੁਣਾ ਕੇ ਕੌਰੂ ਦੇ ਚਪੇੜਾਂ ਮਾਰੀਆਂ ਹੋਈਆਂ। ਕੌਰੂ ਹੱਥ ਬੰਨ ਕੇ ਖੜ ਗਿਆ ਗੁਰੂ ਨਾਨਕ ਦੇ ਕੋਲ। ਮੇਰੇ ਕਹਿਣ ਦਾ ਮਤਲਬ ਲੈ ਮਹਾਂਪੁਰਖਾਂ ਨੇ ਫੁਰਨਾ ਬਣਾਇਆ ਤੇ ਉਦੋਂ ਕਹਾਂ ਬਾਬਾ ਸੁੰਦਰ ਸਿੰਘ ਤਿਆਗੀ, ਉਹ ਗਿਆਨੀ ਗੁਰਬਚਨ ਸਿੰਘ ਉਹਨਾਂ ਨੂੰ ਕਹਿੰਦੇ ਐਂ ਕਰੋ ਸੰਤਾਂ ਨੂੰ ਫਤਿਹ ਬੁਲਾਇਓ, ਮੈਂ ਤਾਂ ਚੱਲਿਆ। ਉਦੋਂ ਮੌੜ ਮੰਡੀ ਤੋਂ ਲੋਕ ਰੇਲ ਚੜ੍ਹਦੇ ਸੀ, ਬੱਸਾਂ ਜਾਂਦੀਆਂ ਨਹੀਂ ਸੀ ਦਮਦਮ ਮੈਨੂੰ, ਮੌੜ ਮੰਡੀ ਨੂੰ ਤੁਰ ਪਏ ਵੀ ਰੇਲ ਚੜ੍ਹਦੇ। ਤੇ ਸੰਤ ਕਹਿੰਦੇ ਵੀ ਸੰਤ ਕਹਿੰਦੇ ਜੋ ਤਾਂ ਚਲੇ ਗਏ। ਗਿਆਨੀ ਗੁਰਬਚਨ ਸਿੰਘ ਨੂੰ ਸੰਤ ਰੱਖ ਕੇ ਰਾਜੀ ਸੀ ਵੀ ਕਥਾ ਕਰਿਆ ਕਰਨਗੇ। ਉਹ ਕਹਿੰਦੇ ਵੀ ਚੰਗੀ ਜਾ ਤੁਸੀਂ ਕਥਾ ਕਰਿਆ, ਕਹਿੰਦੇ ਨਹੀਂ ਅਸੀਂ ਬਾਬਿਆਂ ਨਾਲ ਜਾਣਾ, ਪਰ ਕਥਾ ਇੱਕ ਗੱਲ ਹੈ ਸਾਡੀ ਚੇਤੇ ਰੱਖੋ ਵੀ ਸਾਡਾ ਸਿੰਘ ਟਕਸਾਲ ਦਾ ਸਿੰਘ ਕਰਿਆ ਕਰ। ਮਾਇਆ ਉੱਥੇ ਵਿਸਾਖੀ 'ਤੇ ਜਾਂਦੇ ਹੁੰਦੇ ਅਸੀਂ ਲੰਗਰ ਲਾਉਂਦੇ ਹੁੰਦੇ ਹਾਂ, ਉੱਥੋਂ ਦੇ ਭਿੰਗਵਾਂ ਨੇ ਦੱਸਿਆ ਕਹਿੰਦੇ ਉੱਥੇ ਮਸ਼ੀਨਰੀ ਵਾਲੇ ਬੜੇ ਆਏ, ਸਿੱਖ ਫੁਲਵਾੜੀ ਵਾਲੇ ਬੜੇ ਆਏ, ਕਹਿੰਦੇ ਵੀ ਕਿਸੇ ਦਾ ਰਸ ਨਹੀਂ ਪਿਆ ਇੱਥੇ, ਟਕਸਾਲ ਵਾਲੇ ਹੀ ਕਥਾ ਕਰਦੇ ਆ, ਬਾਬਿਆਂ ਦਾ ਵਚਨ ਹੋਇਆ ਪਿਆ, ਇਹਨੂੰ ਸੰਤ ਕਹਿੰਦੇ ਆ। ਮੇਰਾ ਕਹਿਣ ਦਾ ਮਤਲਬ ਹੈ ਇਹਨੂੰ ਸੰਤ ਕਹਿੰਦੇ ਆ, ਰਹੋ ਵਿਚਾਰ। ਅੱਜ ਦੇ ਪ੍ਰਚਾਰਕ ਜਿਹੜੇ ਗਿਆਨੀ ਹੁੰਦੇ ਆ ਨਾ, ਇਹਨਾਂ ਨੂੰ ਅੱਖਰਾਂ 'ਤੇ ਭਰੋਸਾ ਹੁੰਦਾ, ਇਹਨਾਂ ਨੂੰ ਰੱਬ 'ਤੇ ਭਰੋਸਾ ਨਹੀਂ ਹੁੰਦਾ, ਜਿਹਨੂੰ ਤੁਸੀਂ ਗਿਆਨੀ ਸਮਝਦੇ ਆ। ਜਿਹੜਾ ਬਾਣੀ ਪੜ੍ਹਨ ਵਾਲਾ ਅਤੇ ਭਰੋਸੇ ਵਾਲਾ ਬੰਦਾ ਉਹਨੂੰ ਰੱਬ 'ਤੇ ਭਰੋਸਾ। ਰੱਬ 'ਤੇ ਭਰੋਸੇ ਵਾਲੇ ਨੇ ਕਦੇ ਨਹੀਂ ਮੰਨਣਾ ਬਈ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ 'ਤੇ ਸਰੀਰ ਛੱਡ ਕੇ ਫਲਾਨਾ ਹੋ ਗਿਆ, ਜੇ ਮੈਨੂੰ ਇਉਂ ਦੱਸੋ ਵਿਧੀ ਚੰਦ ਮੱਚ ਦੇ ਭੱਠ 'ਚ ਬਹਿ ਸਕਦਾ, ਛੇਵੇਂ ਪਾਤਸ਼ਾਹ ਭਾਈ ਕੀ ਡਰੋਲੀ ਬੈਠੇ ਸਰੀਰ 'ਤੇ ਪਾਣੀ ਦੀਆਂ ਗਾਗਰਾਂ ਪਵਾ ਕੇ ਰੱਖਿਆ ਕਰ ਸਕਦੇ ਆ, ਅਤੇ ਗੁਰੂ ਅਰਜਨ ਦੇਵ ਨੂੰ ਕਿਵੇਂ ਸਾੜ ਦੂ ਅੱਗ? ਜੇ ਪ੍ਰਹਲਾਦ ਤੱਤਿਆਂ ਥੰਮਾਂ ਨੂੰ ਜੱਫੀਆਂ ਪਾ ਸਕਦਾ ਤਾਂ ਥੰਮ ਦੇ ਵਿੱਚੋਂ ਦਾ ਰੱਬ ਪ੍ਰਗਟ ਹੋ ਸਕਦਾ, ਅੱਗਾ ਸ਼ੇਰ ਦਾ ਪਿੱਛਾ ਬੰਦੇ ਦਾ, ਤੇ ਹਰਨਾਕਸ ਨੂੰ ਨਹਾਂ ਨਾਲ ਪਾੜ ਸਕਦਾ, ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਨਹੀਂ ਕਰ ਸਕਦੇ? ਕੀ ਪ੍ਰਹਲਾਦ ਤੋਂ ਛੋਟੇ ਸੀ? ਕੀ ਉਹ ਪ੍ਰਹਲਾਦ ਤੋਂ ਛੋਟੀ ਥੋੜੀ ਭਗਤੀ ਸੀ? ਕਿਹੋ ਜਿਹੇ ਕਿਹੋ ਜਿਹੀਆਂ ਗੱਲਾਂ ਲੋਕ ਕਰਦੇ ਆ। ਜੇ ਕਿਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਰੀਰ ਛੱਡ ਜਾਂਦੇ ਨਾ, ਤੇ ਭਾਈ ਗੁਰਦਾਸ ਨਹੀਂ ਸੀ ਕਹਿੰਦਾ ਵੀ ਰਹਿੰਦੇ ਗੁਰ ਦਰਿਆ ਵਿੱਚ ਮੀਨ ਕਲੀਨ, ਕਹਿੰਦੇ ਉਹ ਗੁਰੂ ਅਰਜਨ ਦੇਵ ਮਹਾਰਾਜ ਸਣੇ ਦੇ ਹੀ ਸੱਚਖੰਡ ਨੂੰ ਚਲੇ ਗਏ। ਗੁਰੂ ਅਰਜਨ ਦੇਵ ਮਹਾਰਾਜ ਨਾ ਜਦੋਂ ਰਾਵੀ 'ਤੇ ਲੈ ਕੇ ਗਏ ਤਾਂ ਗੁਰੂ ਅਰਜਨ ਦੇਵ ਮਹਾਰਾਜ ਜਿਵੇਂ ਗੁਰੂ ਨਾਨਕ ਸਣੇ ਦੇ ਹੀ ਸੱਚਖੰਡ ਨੂੰ ਚਲੇ ਗਏ, ਕਬੀਰ ਸਣੇ ਦੇ ਹੀ, ਉਹ ਦੁਨੀਆਂ ਦੀ ਗੱਲ ਛੱਡੋ, ਦਸਵੇਂ ਪਾਤਸ਼ਾਹ ਸਣੇ ਘੋੜੇ 'ਤੇ ਸ਼ਸਤਰਾਂ ਸਣੇ ਸੱਚਖੰਡ ਨੂੰ ਚਲਿਆ ਗਿਆ। ਦੁਨੀਆਂ ਥੱਲੇ ਫਿਰਦੀ ਆ, ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਆ। ਕੀ ਗੁਰੂ ਅਰਜਨ ਦੇਵ ਮਹਾਰਾਜ ਕੀ ਨਹੀਂ ਕਰ ਸਕਦੇ ਸੀ ਜਿਨ੍ਹਾਂ ਨੂੰ ਪੱਟ ਕਹਿੰਦੇ ਆ? ਕਹਿੰਦੇ ਆਖੇ ਸਾਲ ਹੋ ਗਿਆ ਸਾਨੂੰ ਸੰਤ ਨਹੀਂ ਲੱਭਿਆ, ਹੁਣ ਸਾਨੂੰ ਰੱਬ ਮਿਲ ਗਿਆ, ਰਹੋ ਸੰਤ ਹੁਣ ਟੋਲ ਸਾਧੂ ਤੇਰੇ ਡਿੱਠੇ। ਕਹਿੰਦੇ ਸਾਲ ਲੰਘ ਗਿਆ ਸਾਨੂੰ ਸੰਤ ਨਹੀਂ ਲੱਭਿਆ, ਪਰ ਹੁਣ ਸਾਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਸ਼ਨ ਕਾਹਦੇ? ਸਾਨੂੰ ਰੱਬ ਦੇ ਹੀ ਦਰਸ਼ਨ ਹੋ ਗਏ। ਰਹੋ ਵਿਚਾਰ ਕਿਹੋ ਜਿਹਾ ਸੀਨ ਹੋਣਾ, ਪੱਟੀ ਤੋਂ ਲੈ ਕੇ ਲਾਹੌਰ ਤੱਕ ਮਾਰਸ਼ਾਲਾ ਮਾਰਸ਼ਾਲਾ ਕਹਿੰਦੇ, ਹੁਣ ਆਪਾਂ ਅੰਗਰੇਜ਼ੀ ਬੋਲਦੇ, ਕੱਲ ਫੂ ਲੱਗ ਗਿਆ ਬਈ। ਉਦੋਂ ਮਾਰਸ਼ਾਲਾ ਕਹਿੰਦੇ ਵੀ ਚਾਰ ਬੰਦੇ ਇਕੱਠੇ ਹੋ ਕੇ ਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਹੱਕ 'ਚ ਗੱਲ ਨਹੀਂ ਕਰ ਸਕਦੇ। ਚਾਰ ਬੰਦੇ ਨਾ ਇਕੱਠੇ ਹੋ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਹੱਕ 'ਚ ਗੱਲ ਨਹੀਂ ਕਰ ਸਕਦੇ। ਮਾਰਸ਼ਾਲਾ ਲੱਗੀ ਹੈ,
हाहाकार बची पई है। कोई बंदा चुल्ले च अग पा के नहीं राजी, कोई बंदा ना चुल्ले च अग नहीं पा के राजी, क्यों? गुरु अर्जुन देव जी महाराज कहे जे तुसी ये सुनदे खोने है, जो कोई बंदा चुल्ले च अग नहीं पा के राजी ते पढ़िया कर दे गज बज के बोलियो, ओ मैं तो रोनिया ते सारा जग रोवे, बना दे पंखेरू रोले, रोनिया ते सारा जग रोवे, जग रोवे बना, मैं रुबुनी सब जग रुन्ने रुन्ना बना, पंछी भी रोंदे कोने है, जानवर भी रोंदे कोने है, केह जा सीन होना, बछोड़ा सुने दुख किड्डा दुखा बछोड़े दा, वो बंदा केड़ा जेड़ा भी बछोड़े दे दुखना जिंदा नहीं रहिंदा, ये चंदू दी नूह हो, चंदू की नूह है जिहड़ी कहिंदी मैं गुरु अर्जन देव का विछोड़ा नहीं चल सकदी, नाल चंदू किड्डा जालम है, जां गुरमुख नामे सिख ज्ञानी गुरबचन सिंह जी नूं कहिंदा मेरे तो विछोड़ा नहीं चलिया जाणा। मेरा कहण दा मतलब है गुरमुख नामे सिख अड़ीसा वाला महापुरख पुछदे गुरमुख सिया किन्नी क विद्या, कहिंदा बाबा जी विद्या बुद्या की पढ़नी है, जो सचखंड गए ना मैं नाल ही ले चले, इन कहते बछोड़ा सुने दुख बिन डिठे, नीति वाला कहता कहता एक बिछरत प्राण हित लई, संत बलवंत सुट उड़ मुट टांडे वाला, जो कोई यह जा भाणा वो वरत्या ना तो तुम लालो साहब भी वो बजोग किन्ने बंद ने शरीर छड़े, लोग तो वो नुक्श क्ढी जाते, लोग क्यों लोके लोगों का नुक्श यह होंगे इन्होंने गुण की सांझ नहीं करनी तो एक औगण देख के ढंडोरा फेरी जाना। मेरा कहने का मतलब है लुप वाले संतों के फुल पाउण गए प्रेमी, एक बंदे डेरे च ना बढ़ दिया करन भी तो चल है, वो जो फुल पा के तुरन लगे ना कहते तुम कहते बड़े संतों के असी श्रद्धालु हाँ सातों विछोड़ा नहीं चलिया, आओ जी ने संतों के नाल मरना नाल ही गंगा च छाल मार गया, इन कहते एक बिछरत प्राण हित ले, एक
जिन्हों बछोड़े का दुख लग जाए वह बचता नहीं, जे बच जाए तो फिर कमलिया तुरै फिर लोग कहते झला फिर लोग बड़ा झला कहते रहो बचार। चंदू की नौह ने किवें शरीर छड्या खोना, क्यों हो रह ना सका बिन देखे प्रीतम मैं नीर वह वह चला। पंज सिख आए लखरो भाई बिरिया जेठा पुराना मोखा, जो संगत हरिमंदर साहब च जांदियां संगत की धार निकलती है, क्यों संगत की धार निकलती है बाणी की पंक्तियां। गुरु अर्जन देव जी महाराज के शब्द का तीजा पदा है, एक घड़ी ना मिलते ता कल युग होता है, हुण कद मिली है परिया तुद भगवंता, मोहे रहण ना बिहावा। नींद हराम कीदी हुंदी है रब दे आशक दी, नींद हराम उन्हां दी भी है जिहड़े गंद च लत्ता मारदे आ, जिन्हां दे अंदर बकारां दी अग लगी है उन्हां दी भी नींद हराम है, पर रब दे आशक दियां नौ निशानियां रब दे आशक दियां ना, उहदी नींद उहदी खत्म हो जांदी है, भुखों लगणों खड़ जांदी है, साध सगत चेहरा उहदा पीला खोणा रब दे आशक जिहा किहे जिहियां निशानियां। कोई दुख भंजनी बेरी कोले खड़ा ना जर जर रोंदा सच्चे पातशाह पढ़िया कर दे गज बज के बोलियो, हुण कदों मिलोगे जी कल युग नेड़े आउंदा जांदा, कदों मिलोगे जी कल युग नेड़े आउंदा जांदा। हुण कद मिली है प्रिया तुद भगवंता, मोहे रहण ना बिहावा नींद ना आवा बिन देखे गुर। सा संगत कहे जा सीन होण, संगत बछोड़े दे दुख दिया चार छपेरे सा संगत, कोई किवें किसे दे अखां चो अथरू वगदे है,
ਤੇ ਕੋਈ ਤੁਰਿਆ ਫਿਰਦਾ ਇਹਨੂੰ ਮਨੋ ਬੇ ਕਹਿੰਦੇ, ਕੱਲੇ ਹੀ ਗੱਲਾਂ ਕਰਦਾ ਜਾਵੇ ਉਹਨੂੰ ਕੀ ਕਹਿੰਦੇ ਆ, ਉਹ ਝੱਲਿਆ ਨੀ ਜਾਣਾ ਸਾਥੋਂ ਪਿਆਰੇ ਦਾ, ਝੱਲਿਆ ਨੀ ਜਾਣਾ ਸਾਥੋਂ ਪਿਆਰੇ ਦਾ ਵਿਛੋੜਾ, ਮਨਸ ਨ ਮਨ ਰਾਮ ਜੋਗੀ ਨਾ ਜੀਆ ਜੀਆ ਤਬੌਰਾ, ਕਿੱਡਾ ਵੱਡਾ ਦੁੱਖ ਹੈ ਵਿਛੋੜੇ ਦਾ। ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਅੱਜ ਦੇ ਤਾਂ ਵਿਦਵਾਨ ਨਾ ਜਨਮ ਸਾਖੀਆਂ ਤੇ ਕਿੰਤੂ ਕਰਦੇ ਨੂੰ ਵਾਰਤਕ ਹੀ ਦੱਸਦੇ ਆ, ਜਿਹੜੀ ਗੁਰੂ ਸਾਹਿਬ ਦੇ ਹੁੰਦੇ ਚੀਜ਼ ਲਿਖੀ ਉਹਨੂੰ ਵਾਰਤਕ ਕਹਿੰਦੇ, ਜਿਹੜੀਆਂ ਮਗਰੋਂ ਲਿਖੀਆਂ ਉਹਨੂੰ ਗ੍ਰੰਥ ਮੰਨੀ ਜਾਂਦੇ। ਮੇਰਾ ਕਹਿਣ ਦਾ ਮਤਲਬ ਹੈ, ਗੁਰੂ ਅੰਗਦ ਦੇਵ ਜੀ ਮਹਾਰਾਜ ਕੋਲੇ ਕਿਤੇ ਨਾ ਜੇ ਕਿਸੇ ਬਾਲੇ ਨੇ ਸਾਖੀ ਸੁਣਾਤੀ ਤਾਂ ਚਾਰ ਚਾਰ ਪੈਰ ਗੁਰੂ ਅੰਗਦ ਦੇਵ ਜੀ ਰੋਈ ਜਾਂਦੇ ਸੀ। ਇਹਨੂੰ ਕਹਿੰਦੇ ਵਿਛੋੜੇ ਦਾ ਦੁੱਖ, ਕਿੱਡਾ ਵੱਡਾ ਦੁੱਖ ਹੋਣਾ ਵਿਛੋੜੇ ਦਾ। ਰਹੋ ਵਿਚਾਰ, ਸੰਗਤਾਂ ਬਾਬੇ ਬੁੱਢੇ ਕੋਲੇ ਜਾ ਵੜੀਆਂ, ਕਹਿੰਦੇ ਬਾਬੇ ਬੁੱਢੇ ਨੂੰ ਗੁਰੂ ਨਾਨਕ ਨੇ ਕਿਹਾ ਸੀ, ਬੁੱਢਿਆ ਤੈ ਤੋਲੇ ਕਦੇ ਨਾ ਹੋਸ, ਬਈ ਤੈਨੂੰ ਪਤਾ ਬਈ ਸਰੀਰ ਕਰਕੇ ਮੈਂ ਜੇ ਚੱਲਿਆ ਵੀ ਜਾਵਾਂ ਨਾ ਤੇ ਮੇਰੀ ਜੋਤ ਕਿਹਦੇ 'ਚ ਕੰਮ ਕਰਦੀ। ਬਾਬਾ ਬੁੱਢੇ ਨੂੰ ਜਦੋਂ ਸੰਗਤਾਂ ਨੇ ਕਿਹਾ ਤੇ ਬਾਬਾ ਬੁੱਢਾ ਕਹਿੰਦਾ ਇਉਂ ਕਰੋ, ਆਪਾਂ ਚੌਂਕੀ ਕੱਢਦੇ ਹਾਂ, ਸਾਰੇ ਅੰਮ੍ਰਿਤਸਰ ਦੇ ਉੱਤੋਂ ਦੀ ਪ੍ਰਕਰਮਾ ਕੀਤੀ ਬਾਬੇ ਬੁੱਢੇ ਨੇ, ਹੁਣ ਤਾਂ ਇਵੇਂ ਸਰੋਵਰ ਤੋਂ ਦੀ ਪ੍ਰਕਰਮਾ ਕਰਦੇ ਆ ਨਾ ਬਾਬੇ ਬੁੱਢੇ ਨੇ ਸਾਰੇ ਅੰਮ੍ਰਿਤਸਰ ਦੇ ਉੱਤੋਂ ਦੀ। ਕਹਿੰਦੇ ਜਦੋਂ ਨੇ ਪ੍ਰਕਰਮਾ ਕੀਤੀ ਤੇ ਗੁਰੂ ਅਰਜਨ ਦੇਵ ਨੇ ਇਹੋ ਜਿਹੀ ਕਲਾ ਵਰਤਾਈ, ਜਾਂ ਗੁਰ ਦੇਖਾਂ ਸਾਹਮਣੇ, ਬਾਬਾ ਬੁੱਢਾ ਖੁਸ਼ ਹੋ ਗਿਆ ਤੇ ਬਾਬੇ ਬੁੱਢੇ ਨੂੰ ਫਿਰ ਗੁਰੂ ਜੀ ਨੇ ਵਚਨ ਕੀਤਾ, ਕਹਿੰਦੇ ਅਸੀਂ ਤੇਰੀ ਨਾ ਚੌਂਕੀ 'ਚ ਹਾਜ਼ਰ ਹੋਇਆ ਕਰਾਂਗੇ, ਸਰੀਰ ਨਹੀਂ ਦਿਸਿਆ ਕਰੂ, ਤਾਂ ਜੋ ਸੰਗਤ ਉੱਠ ਕੇ ਖੜੀਆਂ ਹੋ ਜਾਂਦੀਆਂ। ਇਹ ਵਰਦ ਉੱਤੇ ਬੇਅਰ ਹੋ ਵਿਚਾਰ, ਸੰਗਤਾਂ ਛੇਵੇਂ ਪਾਤਸ਼ਾਹ ਕੋਲੇ ਚਲੀਆਂ ਗਈਆਂ। ਜਦੋਂ ਛੇਵੇਂ ਪਾਤਸ਼ਾਹ ਕੋਲੇ ਸੰਗਤਾਂ ਨੇ ਬਰਾਗ ਕੀਤਾ ਨਾ ਤੇ ਮਹਾਰਾਜ ਛੇਵੇਂ ਪਾਤਸ਼ਾਹ ਉੱਠ ਕੇ ਕਹਿੰਦੇ ਭਾਈ ਉਹ ਨਾ ਰੋਵੋ ਨਾ ਰੋਵੋ, ਸਾਧੂ ਚੱਲੇ ਆ ਘਰ ਆਪਣੇ, ਨਾ ਰੋਵੋ ਨਾ ਰੋਵੋ, ਸਾਧੂ ਚੱਲੇ ਆ ਘਰ ਆਪਣੇ, ਕਿਹੋ ਜਿਹਾ ਸੀਨ ਹੋਣਾ
ਇਹੀ ਬਚਨ ਦਸਵੇਂ ਪਾਤਸ਼ਾਹ ਨੇ ਕੀਤਾ। ਜਦੋਂ ਭਾਈ ਜੈਤਾ ਸੀਸ ਲੈ ਕੇ ਆਇਆ ਨਾ ਕੀਰਤਨਪੁਰ, ਤੇ ਕੀਰਤਨਪੁਰ ਸੀਸ ਲਿਆਂਦਾ ਤੇ ਗੁਰੂ ਦਸਵੇਂ ਪਾਤਸ਼ਾਹ ਨੇ ਆਣ ਕੇ ਜਦੋਂ ਦਰਸ਼ਨ ਕੀਤੇ, ਉਹਨਾਂ ਨੇ ਵੀ ਇਹ ਬਚਨ ਕੀਤਾ, ਮੇਰੇ ਪਿਤਾ ਨੂੰ ਕਿਸੇ ਨੇ ਰੋਣਾ ਨਹੀਂ। ਇਹੀ ਛੇਵੇਂ ਪਾਤਸ਼ਾਹ ਨੇ ਬਚਨ, ਕਹਿੰਦੇ ਮੇਰੇ ਬਾਪੂ ਨੂੰ ਕਿਸੇ ਨੇ ਰੋਣਾ ਨਹੀਂ, ਮੇਰੇ ਪਿਤਾ ਜੀ ਦੇਸ਼ ਕੌਮ ਧਰਮ ਦੇ ਉੱਤੋਂ ਦੀ ਕੁਰਬਾਨ ਹੋਏ ਆ, ਮੇਰੇ ਪਿਤਾ ਨੂੰ ਨਹੀਂ ਕਿਸੇ ਨੇ ਰੋਣਾ। ਰੋਵੋ, ਕਹਿੰਦੇ ਰੋਈ ਦਾ ਉਹਨੂੰ ਆ ਜਿਹੜਾ ਮਨੁੱਖਾ ਜਨਮ ਵਿਗਾੜ ਕੇ ਚੱਲਿਆ ਜਾਵੇ। ਮਹਾਰਾਜ ਨੇ ਜਦੋਂ ਦੇਖਿਆ ਸੰਗਤਾਂ ਦਾ ਬਰਾਗ, ਸੰਗਤਾਂ ਦਾ ਬਰਾਗ ਠੱਲਣ ਵਾਸਤੇ ਛੇਵੇਂ ਪਾਤਸ਼ਾਹ ਕਹਿੰਦੇ ਇੱਕ ਗੱਲ ਸੁਣੋ, ਸੰਗਤ ਦੇ ਵਿੱਚ ਤਖ਼ਤ ਤੇ ਖੜੇ ਹੋ ਕੇ ਕਹਿੰਦੇ ਪਾਰ ਬ੍ਰਹਮ ਗੁਰੂ ਨਾਨਕ ਸਾਖੀ। ਇਹਦਾ ਮਤਲਬ ਹੈ ਮੈਂ ਸਹੁੰ ਖਾਂਦਾ, ਇਹ ਛੇਵੇਂ ਪਾਤਸ਼ਾਹ ਨੇ ਸਹੁੰ ਖਾਧੀ ਹੈ। ਕਹਿੰਦੇ ਗੁਰੂ ਨਾਨਕ ਨੂੰ ਅੰਗ ਸੰਗ ਸਮਝ ਕੇ ਕਹਿੰਦਾ ਬਈ ਜਿਨ੍ਹਾਂ ਨੇ ਮੇਰੇ ਪਿਤਾ ਨੂੰ ਤਸੀਹੇ ਦਿੱਤੇ ਉਹਦੇ ਨੱਕ 'ਚ ਨਕੇਲ ਪਾ ਕੇ ਫੇਰ ਆ ਗਏ। ਇੱਥੇ ਅੱਧੇ ਸਿੱਖ ਡਰ ਦੇ ਘਰਾਂ ਨੂੰ ਚਲੇ ਗਏ, ਬਈ ਦਿੱਲੀ ਦੇ ਬਾਦਸ਼ਾਹ ਨੇ ਕਿਹੜਾ ਟੱਕਰ ਲੈ ਲੂ, ਸਿੱਖ ਡਰ ਦੇ ਘਰਾਂ ਨੂੰ ਚਲੇ ਗਏ। ਇਹੋ ਜਿਹਾ ਸਮਾਂ ਆਇਆ ਛੇਵੇਂ ਪਾਤਸ਼ਾਹ ਕਹਿੰਦੇ ਚੰਗੇ ਤੋਂ ਚੰਗਾ ਘੋੜਾ, ਚੰਗੇ ਤੋਂ ਚੰਗਾ ਸ਼ਸਤਰ, ਚੰਗੇ ਤੋਂ ਚੰਗਾ ਨੌਜਵਾਨ ਮੇਰੀ ਫੌਜ 'ਚ ਭਰਤੀ ਆਓ। ਇਹੋ ਜਿਹੇ ਹੋਏ ਤੇ ਚੰਦੂ ਵਰਗਿਆਂ ਦੇ ਨੱਕਾਂ 'ਚ ਨਕੇਲ ਪਾ ਪਾ ਕੇ ਨਾ ਤੇ ਉਹ ਹਾਲਤ ਕੀਤੀ, ਪਾਪੀ ਕੇ ਮਾਰਨੇ ਕੋ ਪਾਪ ਮਹਾਂਬਲੀ ਆ। ਆਓ ਸਮਾਂ ਹੋਇਆ, ਮਹਾਂਪੁਰਖਾਂ ਨੇ ਕਿਰਪਾ ਕੀਤੀ, ਹਾਜ਼ਰੀ ਲੱਗ ਗਈ। ਮੈਂ ਹੱਸਦਾ ਹੁੰਦਾ ਮਹਾਂਪੁਰਖਾਂ ਦਾ, ਬਾਬੇ ਭਗਤ ਸੋਨਾ ਉਹ ਮੈਨੂੰ ਕਹਿੰਦੇ ਤੁਹਾਡਾ ਕੰਮ ਕਿਵੇਂ ਚੱਲਦਾ, ਇਹ ਮੈਨੂੰ ਪੁੱਛਦੇ। ਮੈਂ ਕਿਹਾ ਵੀ ਇੱਕ ਤਾਂ ਮੇਰਾ ਬੈਂਕ 'ਚ ਅਕਾਊਂਟ ਨਹੀਂ ਹੈ, ਜਮਾਂ ਹੀ ਸੁੱਕ ਪੱਕਾ ਜਮਾਂ ਵਲੰਗ ਕੰਮ ਹੈ। ਇਹ ਕਹਿੰਦਾ ਐਂ ਕਿਵੇਂ ਚੱਲਦਾ? ਮੈਂ ਕਿਹਾ ਦੇਖ ਲਾ ਪੈਂਤਰ, ਪਿਆਰ ਆ, ਜਿੱਥੇ ਪਿਆਰ ਹੋਵੇ ਉੱਥੇ ਗੱਲ ਹੁੰਦਾ। ਦੂਜੀ ਮੈਂ ਕਿਹਾ ਗੱਲ ਵੀ ਸਾਡੇ ਕੋਲ ਨਾ 30-40 ਗੱਡੀਆਂ, ਮੈਂ ਅੱਜ ਤਾਈਂ ਟੈਕਸ ਨਹੀਂ ਭਰਿਆ ਕਿਤੇ ਗੌਰਮੈਂਟ, ਨਾ ਮੈਂ ਕੋਈ ਗੱਡੀ ਨਾ ਕਰਾਈ ਹੈ। ਜਿਹਦੇ ਕੋਲ 30-40 ਲੋਹਾ ਪਿਆ ਹੋਵੇ ਨਾ ਗੋਬਿੰਦਗੜ੍ਹ ਨਹੀਂ ਜਿੰਨਾ ਸਾਡੇ ਕੋਲ ਜੰਗਾੜ ਪੱਠਾ ਪਿਆ। ਮੇਰਾ ਕਹਿੰਦਾ ਨਾ ਕਿਤੇ ਅਸੀਂ ਟੈਕਸ ਬੜਾ ਨਾ ਅਨਸ਼ੋਰ ਕਰਾਈ ਹੈ ਤੇ ਨਾ ਹੀ ਕਿਤੇ ਨਾ ਕਰਾਈ ਹੈ। ਤੀਜਾ ਮੈਂ ਕਿਹਾ ਵੀ 5-6 ਗੁਰਦੁਆਰੇ ਮੇਰੇ ਕਬਜ਼ੇ 'ਚ, ਇੱਕ ਵੀ ਚੀਜ਼ ਮੇਰੇ ਗੁਰਦੁਆਰੇ ਦੇ ਨਾਂ ਨਹੀਂ ਮੇਰੇ, ਜਮਾਂ ਮਲੰਗ ਕੰਮ ਹੈ। ਇੱਕ ਮੇਰਾ ਲਾਇਸੈਂਸ ਮੇਰੇ ਨਾਂ ਹੈ, ਇੱਕੋ ਇੱਕ ਮੇਰਾ ਲਾਇਸੈਂਸ ਮੇਰੇ ਨਾਂ ਹੈ, ਤਾਂ ਜੋ ਮੈਂ ਗੱਲਾਂ ਕਰਦਾ ਨਹੀਂ। ਜੇ ਮੈਂ ਝੂਠਾ ਹੋਵਾਂ ਗੱਲ ਕਿਵੇਂ ਕਰ ਜੂ? ਜੇ ਮੇਰੇ 'ਚ ਕੋਈ ਤਰੁੱਟੀ ਹੋਵੇ ਕਿਤੇ ਗੱਲ ਕਰਦਾ ਹੁੰਦਾ? ਝੂਠ ਬੋਲਣ ਦੀ ਖਾਤਰ 4 ਅੱਖਰ ਹੋਰ ਲਾਉਣੇ ਪੈਂਦੇ ਆ, ਸੱਚ ਬੋਲਣ ਦੀ ਅੱਖਰ 19 ਅੱਖਰ ਲੱਗਣੇ, ਭਾਵੇਂ ਦੀ 10 ਸਾਲਾਂ ਨੂੰ ਬੋਲੋ 19 ਅੱਖਰ ਲੱਗਣ। ਮੇਰਾ ਕਹਿਣ ਦਾ ਮਤਲਬ ਹੈ ਤੇ ਨਾ ਹੀ ਆਪਣੇ ਦਿਮਾਗ 'ਤੇ ਟੈਨਸ਼ਨ ਹੁੰਦੀ ਆ ਕੋਈ। ਲਾ ਲਓ ਵੀ ਸਾਲ ਦੇ ਵਿੱਚ ਮੈਂ 5-6 ਤਾਂ ਨਗਰ ਕੀਰਤਨ ਹੀ ਕਰਦਾ, ਕਿਤੇ ਕਿਤੇ ਗੰਗੂ ਦੇ ਪਿੰਡੋਂ ਫਤਿਹਗੜ੍ਹ ਸਾਹਿਬ ਨੂੰ, ਕਿਤੇ ਸਾਡੋ 11 ਫੇਸ ਨੂੰ, ਕਿਤੇ ਮੇਰਾ। ਪਰ ਮੇਰਾ ਸੁਭਾਅ ਇਹ ਜਿਹਾ ਵੀ ਕੋਈ ਦਿਮਾਗ 'ਤੇ ਟੈਨਸ਼ਨ ਨਹੀਂ, ਜਦੋਂ ਅਰਦਾਸ ਹੋਈ ਉਹਦੀ ਗੱਡੀ ਚੱਕਣੀ ਮੋਹਾਲੀ ਨੂੰ, ਮਗਰੋਂ ਕੁਛ ਹੁੰਦਾ ਫਿਰੇ ਖੁਦ ਕੇ। ਇਹ ਮੇਰਾ ਮਤਬਲਾ ਹੈ, ਜੇ ਘਰ ਬਾਰ ਛੱਡਿਆ ਰੱਬ ਨੂੰ ਸਾਡਾ ਫਿਕਰ ਹੈ, ਆਪਾਂ ਭਈਏ ਦੀ ਦਿਹਾੜੀ ਨਹੀਂ ਰੱਖ ਸਕਦੇ, ਰੱਬ ਸਾਡੀ ਕਿੱਥੇ ਰੱਖ ਲਓ, ਅਸੀਂ ਇੱਕ ਚਕੋਡਾ ਦੇ ਲਾਂਗੇ ਰੱਬ ਦੇ। ਮਤਬਲਾ ਰੱਬ ਦਾ ਬਣ ਕੇ ਦੇਖੇ ਬੰਦਾ, ਫਿਰ ਪਤਾ ਲੱਗਦਾ ਵੀ ਰੱਬ ਕੀ ਕਰਦਾ। ਇਸੇ ਕਰਕੇ ਆਓ, ਬਾਬੇ ਭਗਤ ਸਿੰਘ ਜੀ ਨੇ ਉਹਨਾਂ ਬੜੀ ਕਿਰਪਾ ਕੀਤੀ। ਮੈਂ ਹੋਰ ਤਾਂ ਲੇਟ ਹੀ ਗਿਆ ਸੀ, ਘੰਟਾ ਤਾਂ ਮੈਨੂੰ ਲੁਧਿਆਣੇ 'ਚ ਹੀ ਲੱਗ ਗਿਆ। ਮੈਂ ਕਿਹਾ ਵੀ ਕਮਾਲ ਦੀ ਗੱਲ, ਆਪਾਂ ਤਾਂ ਮੈਂ ਕਿਹਾ ਹਰ ਸਾਲ ਹੀ ਆਪਾਂ ਭੁੱਲ ਜਾਂਦੇ ਹਾਂ। ਮੈਂ ਕਿਹਾ ਵੀ ਆਪਾਂ ਫਿਰ ਵੀ ਪਿੱਛੇ, ਫਿਰ ਅਸੀਂ ਪਿੱਛੇ ਮੁੜੇ। ਮੇਰਾ ਕਹਿਣ ਦਾ ਮਤਲਬ ਲੈ, ਮੈਂ ਕਿਹਾ ਓਏ ਆਪਣੇ ਨਾਲ ਤਾਂ ਘੁਮਿਆਰਾਂ ਦੀ ਕੁੜੀ ਚੰਗੀ ਹੈ, ਜਿਹੜੀ ਚਨਾਨ ਲੰਘੀ ਆਪਾਂ ਤਾਂ ਲੁਧਿਆਣਾ ਨਹੀਂ ਲੰਘਿਆ ਜਾਂਦਾ। ਵਾਹਿਗੁਰੂ ਜੀ ਕੀ ਫਤਿਹ।